ਤੁਹਾਡਾ ਭਰਾ ਆ ਗਿਆ ਹੁਣ ਗਾਹ ਪਾਉਣਾ ਆਪਾਂ। ਕਹਿੰਦੇ ਬਾਬਿਓ ਹੋ ਗਈ ਸਵੇਰ, ਠੰਡ ਲੱਗੀ ਜਾਂਦੀ ਹੈ। ਕਹਿੰਦੇ ਬਾਹਰ ਦਾ ਮੌਸਮ ਦੇਖੋ, ਕਹਿੰਦੇ ਤਰੇਲ ਆਈ ਪਈ ਆ ਸ਼ੀਸ਼ੇ ਤੇ। ਆਈ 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 ਆਈ, ਓ ਮਾਈ ਗॉड। ਕਹਿੰਦੇ ਕਿੱਥੇ ਆ ਗਏ, ਕਹਿੰਦੇ ਪਹਾੜਾਂ ਚ ਆ ਗਏ, ਉਹੀ ਬਰਫ ਵਾਲੀਆਂ। ਆਹੋ ਅੱਜ ਵੇਖਦੇ ਹਾਂ ਅਸੀਂ, ਪਹਿਲਾਂ ਤਾਂ ਕਾਜ਼ਾ ਘੁੰਮਾਂਗੇ, ਇੱਥੇ ਮੋਨਿਸਟਰੀ ਵਗੈਰਾ, ਬਾਕੀ ਬਾਜ਼ਾਰ ਵਗੈਰਾ ਇੱਥੇ, ਬਾਕੀ ਦੁਕਾਨ ਜਾਣਾ ਸੀ। ਹੋਰ ਯਾ ਚਾਲ ਉਹ ਲਿਆ ਭਰਾਵਾ ਚਾਹ ਲੈਣ ਗਿਆ ਚੁੱਬਰ ਵਧੀਆ। ਮੈਂ ਕਿਹਾ ਸੀ ਉਹਨਾਂ ਨੂੰ ਬਣਾ ਦੋ ਭਾਈ, ਦੋ ਬਣਾ ਦੇ। ਸਹੀ ਆ ਬਾਬੇ, ਬਹੁਤ ਠੰਡ ਕਿੰਨੀ ਆਏ। ਫਿਰ ਚੁੱਬਰਾ ਇੱਥੇ ਕੀ ਕਰਨਾ ਆ? ਇੱਕ ਮੋਟਰਸਾਈਕਲ ਦਾ ਪਲੱਗ ਖਰਾਬ ਸੀ, ਇੱਕ ਮਾੜੇ ਬ੍ਰੇਕ ਸ਼ੂ ਚੈੱਕ ਕਰਾਣੇ ਸੀ, ਇੱਕ ਤੇਲ ਪਵਾਉਣਾ ਮਗਲੈਲ ਪਵਾਉਣਾ ਸੀਗਾ, ਉਹ ਚੈੱਕ ਕਰਾਉਣ ਆਇਆ। ਦੇਖ ਸਕਦੇ ਹੋ ਕੰਮ ਹੋ ਰਿਹਾ ਇੱਥੇ। ਆ ਕਹਿੰਦੇ ਚੋਬਰ ਕਰੀ ਜਾਂਦੇ ਆ, ਕਹਿੰਦੇ ਕਾਹਦਾ ਦੇ ਚੋਬਰ ਇੱਥੇ ਨਾ ਪੰਜ। ਇਹ ਪਹਿਲਾਂ ਹਿੱਕਿਮ ਜਾਣਾ, ਫਿਰ ਕੌਮਿੰਗ, ਫਿਰ ਲਾਂਗਾ। ਠੀਕ ਆ, ਉਹ ਪਰਾਂ ਹੋਇਆ, ਉਹ ਆ ਰਿਹਾ ਹੁੰਦਾ।
ਨਿਕਲ ਗਈ। ਲੋ ਬਈ ਪਾਪਿਓ ਆਪਾਂ ਪਹੁੰਚ ਗਏ ਹਿੱਕਿਮ ਦੇ ਵਰਲਡ ਹਾਈਐਸਟ ਪੋਸਟ ਆਫਿਸ ਸਾਰ ਨਾਲ ਉੱਤੇ ਜਿਹੜਾ ਕਹਿੰਦੇ ਪਹਾੜਾਂ ਤੇ ਆ। ਕਹਿੰਦੇ ਚੋਪਰਾਣੇ ਕਹਿੰਦੇ ਘਰ ਵਾਸਤੇ ਕਹਿੰਦੇ ਚਿੱਠੀਆਂ ਲਿਖੀਆਂ। ਐ ਮੁੰਡਾ ਕਹਿੰਦੇ ਚੂਬਰੇ ਵੀ ਲਿਖੀ ਬੈਠਾ। ਇੱਕ ਕਹਿੰਦੇ ਪੂਰਾ ਦਿਮਾਗ ਲਾ ਕੇ ਲਿਖ ਰਿਹਾ। ਕਹਿੰਦੇ ਐਡਰੈਸ ਨਹੀਂ ਪਤਾ ਲੱਗ ਰਿਹਾ। ਇੱਕ ਬੰਦੇ ਨੂੰ ਐਡਰੈਸ ਫੋਨ ਵੀ ਨਹੀਂ ਲੱਗ ਰਿਹਾ ਵਿਚਾਰੇ ਦਾ। ਦੇ ਫੋਨ ਵੀ ਨਹੀਂ ਲੱਗਦਾ। ਚਲੋ ਵੀ ਚੱਲੀਏ ਕਹਿੰਦੇ ਵੈਡ ਦੇ ਸਾਰ ਨਾਲ ਉੱਚੇ ਕਹਿੰਦੇ ਪੋਸਟ ਆਫਿਸ ਕਹਿੰਦੇ ਡਾਕ ਘਰ ਚੱਲੇ ਆ। ਕਹਿੰਦੇ ਚੋਬਰਾਂ ਨੇ ਕਹਿੰਦੇ 2-2 ਲਿਖ ਲਏ। ਹੁਣ ਇਹ ਤਾਂ ਕਹਿੰਦੇ ਹੁਣ ਪਹੁੰਚ ਕੇ ਹਟਣਗੇ। ਕਹਿੰਦੇ 20 ਦਿਨਾਂ ਚ ਪਹੁੰਚ ਜਾਂਦੇ ਆ। ਪਹੁੰਚਣਗੇ ਬਈ ਪਹੁੰਚਣਗੇ। ਮੈਂ ਤਾਂ ਸਾਰਾ ਕੁਝ ਹੀ ਲਿਖਤਾ ਉਹਦੇ ਤੇ ਐਡਰੈਸ ਡਰੂਸ PB 03 ਜਿਹੜਾ ਕੁਝ ਵੀ ਪਤਾ ਸੀ ਸਾਰਾ ਕੁਝ ਲਿਖਤਾ। ਮੈਂ ਸੁਣਿਆ ਨਾ ਕਹਿੰਦੇ ਪਹੁੰਚਦੇ ਨਹੀਂ। ਬਾਕੀ ਤੁਹਾਨੂੰ ਪਤਾ ਹੀ ਹੈ ਜਦੋਂ ਆਪਾਂ ਲਿਖ ਦਈਏ ਪਹੁੰਚੇ ਕਿਉਂ ਨਾ। ਕਹਿੰਦੇ ਇੱਧਰ ਨੂੰ ਰਸਤਾ ਓਏ ਉਹ ਬਾਬਿਓ ਰੁੜ ਨਾ ਜਾਈਏ ਕਿਤੇ। ਹੈ ਤਾਂ ਇਹ ਗਾਉਂ ਹੀ ਆ। ਕਹਿੰਦੇ ਪਿੰਡ ਹੈ। ਹੋਰ ਬਾਬਿਓ ਹੈ ਤਾਂ ਬੁਰਾ ਹਾਲ ਹੀ। ਚੜਨ ਵੇਲੇ ਔਖਾ ਹੋਊਗਾ ਤੁਹਾਨੂੰ। ਰੁੜੇ ਤਾਂ ਜਾਂਦੇ ਆ। ਕਿੱਥੇ ਰਹਿ ਗਿਆ ਪੀਪਾ ਜਾਂ ਤਾਂ ਹਜੇ ਆਪਾਂ ਉਹ ਵੀ ਕਰਨਾ। ਮੋਹਰਾਂ ਲਵਾਉਣੀਆਂ ਉਹਦੇ ਚ ਹੀ ਪਾਉਣਾ। ਵਰਕਿੰਗ 10 ਤੋਂ 1 1 ਤੋਂ 2 2 ਤੋਂ 3 2 ਤੋਂ 4
ਪਹੁੰਚ ਗਏ ਕਹਿੰਦੇ ਚੋਬਰ ਆਈ ਆ ਹਾਂ ਟੋਟਲ ਕੁਝ ਪੈਸੇ ਲੈਣਗੇ ਹਾਂ ਇਹੀ ਰਹਿਣੀ ਬਸ ਉੱਥੇ ਪਾਣੀ ਫੜਾਉਣੇ ਕਿੱਥੇ ਆ ਫੇਰ ਉੱਤੇ ਜਾ ਕੇ ਚੋਬਰਾਂ ਨੇ ਕਹਿੰਦੇ ਮੋਹਰਾਂ ਤੋਂ ਲਵਾ ਲੀਆਂ ਟਿਕਟਾਂ ਨਹੀਂ ਦਿੱਤੀਆਂ ਕਹਿੰਦੇ ਹੁਣ ਕਿੱਥੋਂ ਕਹਿੰਦੇ ਕਾਜਾ ਤੋਂ ਹੋ ਗਈ ਕਹਿੰਦੇ